ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਅਤੇ ਜੋ ਲੋਕ ਨਸ਼ੇ ਦੀ ਗ੍ਰਿਫਤ ਵਿੱਚ ਨੇ ਉਹਨਾਂ ਦੇ ਇਲਾਜ ਲਈ ਨਸ਼ਾ ਛੁਡਾਓ ਕੇਂਦਰ ਬਣਾਏ ਗਏ ਨੇ। ਇਸ ਤੋਂ ਇਲਾਵਾ ਨਸ਼ੇ ਦੀ ਗ੍ਰਿਫਤ ਵਿੱਚ ਆਏ ਲੋਕਾਂ ਦੇ ਲਈ ਪੰਜਾਬ ਸਰਕਾਰ ਵੱਲੋਂ OST ਸੈਂਟਰ ਬਣਾਏ ਗਏ ਨੇ ਜਿੱਥੇ ਰੋਜ਼ਾਨਾ ਅਜਿਹੇ ਲੋਕਾਂ ਨੂੰ ਪੀਸ ਕੇ ਦਵਾਈ ਖਿਲਾਈ ਜਾਂਦੀ ਹੈ ਅਤੇ ਇਸ ਤੋਂ ਬਾਅਦ ਨਸ਼ੇ ਦੀ ਗ੍ਰਿਫਤ ਵਿੱਚ ਆਇਆ ਰੋਗੀ ਆਪਣੇ ਰੋਜ਼ਾਨਾ ਦੇ ਕੰਮ ਕਰ ਸਕਦਾ ਹੈ। ਪਰ ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ। ਇਹ ਵੀਡੀਓ ਹੈ ਜਲੰਧਰ ਦੇ OST ਸੈਂਟਰ ਦੀ, ਜਿੱਥੇ ਕਿ OST ਸੈਂਟਰ ਦੇ ਬਾਹਰ ਕੁਝ ਅਜਿਹੇ ਲੋਕਾਂ ਦੀ ਵੀਡੀਓ ਵਾਇਰਲ ਹੋ ਗਈ ਹੈ ਜਿਸ ਵਿੱਚ ਦਵਾਈ ਲੈਣ ਤੋਂ ਬਾਅਦ ਨਸ਼ੇ ਦੀ ਗ੍ਰਿਫਤ ਵਿੱਚ ਆਇਆ ਰੋਗੀ OST ਸੈਂਟਰ ਦੇ ਬਾਹਰ ਹੀ ਉਸ ਗੋਲੀ ਨੂੰ ਆਪਣੇ ਮੂੰਹ ਵਿੱਚੋਂ ਕੱਢ ਕੇ ਉਸਦੀ ਪੂੜੀ ਬਣਾ ਰਿਹਾ ਹੈ ਅਤੇ ਇਹੀ ਦਵਾਈ ਉਹ ਨਸ਼ੇ ਦਾ ਸ਼ਿਕਾਰ ਹੋਏ ਬਾਕੀ ਲੋਕਾਂ ਨੂੰ ਵੇਚ ਰਿਹਾ ਹੈ। ਦੱਸ ਦਈਏ ਕਿ ਇਹ ਸਾਰੀ ਹਰਕਤ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਬਾਰੇ ਜਦੋਂ ਜਲੰਧਰ ਦੇ ਸਿਵਲ ਹਸਪਤਾਲ ਦੇ SMO ਡਾਕਟਰ ਗੁਰਬਿੰਦਰ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ OST ਸੈਂਟਰ ਦੇ ਅੰਦਰ ਨਸ਼ੇ ਦੀ ਗ੍ਰਿਫਤ ਵਿੱਚ ਆਏ ਲੋਕਾਂ ਨੂੰ ਸੈਂਟਰ ਦੇ ਅੰਦਰ ਹੀ ਬਿਠਾ ਕੇ ਦਵਾਈ ਖਿਲਾਈ ਜਾਂਦੀ ਹੈ। ਪਰ ਜਦੋਂ ਉਹਨਾਂ ਨੂੰ ਵੀਡੀਓ ਦਿਖਾਈ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਦੀ ਜਾਂਚ ਕਰਵਾਈ ਜਾਵੇਗੀ। ਐਸੇ ਤੋ ਕੋਈ ਨਹੀਂ ਮੇਰੀ ਨੌਲੇਜ ਮੈਂ, ਫਿਰ ਵੀ ਹਮ ਦੇਖ ਲੈਂਗੇ ਕਿਉਂਕਿ ਹਮ ਤੋ ਪੀਸ ਕੇ ਹੀ ਡਾਲਤੇ ਹੈ ਮੂੰਹ ਕੇ ਅੰਦਰ। ਖੁਦ ਸਟਾਫ ਜੋ ਨਰਸਿਸ ਜਿਨਕੀ ਡਿਊਟੀ ਹੈ ਉਹ ਪ੍ਰੋਪਰ ਬਕਾਇਦਾ ਉਸਕੋ ਪੀਸ ਕਰ ਗੋਲੀ ਕੋ ਤੋ ਵੋ ਉਸਕੇ ਮੂੰਹ ਮੇ ਖੁਦ ਡਾਲਤੀ ਹੈ ਔਰ ਉਸਕੋ ਪ੍ਰੋਪਰ ਥੋੜੀ ਦੇਰ ਬਿਠਾਇਆ ਜਾਤਾ ਵੀ ਜਬ ਤੱਕ ਇਹ ਅਬਜ਼ਰਵ ਹੋ ਜਾਏ ਜਾਂ ਕੋਈ ਤਬ ਉਸਕੋ ਥੋੜੀ ਦੇਰ ਬਾਅਦ ਹਮ 10 ਮਿੰਟ ਬਾਅਦ ਭੇਜਦੇ ਹੈ। ਇਮੀਡੀਏਟਲੀ ਹਮ ਨਹੀਂ ਭੇਜਦੇ ਹੈ ਉਨਕੋ ਪ੍ਰੋਪਰ ਕਿਉਂਕਿ ਇਤਨੀ ਦੇਰ ਮੇ ਤੋ ਵੋ ਸਬਲਿੰਗੁਅਲ ਹੈ ਟੈਬਲੇਟ ਵੋ ਤੋ ਅਬਜ਼ਰਵ ਹੋ ਜਾਤੀ ਹੈ। ਨਹੀਂ ਅਗਰ ਵੀਡੀਓ ਸਾਹਮਣੇ ਆਏਗੀ ਬਾਹਰ ਸੀਲ ਕਰ ਦਿੱਤੇ ਨੇ ਜਾ ਕੇ ਕੀ ਐਕਸ਼ਨ ਹੋਊਗਾ? ਤੋ ਇਸਕੀ ਮੈਂ ਆਥੈਂਟੀਕੇਟ ਸੀ ਜੋ ਵੀ ਹੈ ਵੋ ਹਮ ਚੈੱਕ ਕਰਾਂਗੇ ਦੇਖ ਲਾਂਗੇ ਲਿਖਿਆ ਹੈ ਇਸਕਾ। ਉਧਰ ਇਸ ਮਾਮਲੇ ਨੂੰ ਲੈ ਕੇ ਜਦੋਂ DCP ਗੁਰਮੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਗੱਲ ਹਸਪਤਾਲ ਦੇ ਮੈਡੀਕਲ ਸੁਪਰੀਡੈਂਟ ਦੇ ਨਾਲ ਹੋ ਗਈ ਹੈ ਅਤੇ ਮਾਮਲੇ ਵਿੱਚ ਜਾਂਚ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ। ਜਿਹੜੀ ਤੁਸੀਂ ਵੀਡੀਓ ਦਿਖਾਈ ਹੈ ਆਪਣੇ ਸਿਵਲ ਹਸਪੀਟਲ ਜਿਹੜਾ ਡੀ ਡਿਕਸ਼ਨ ਸੈਂਟਰ ਦੀ ਆ, ਉੱਥੋਂ ਇੱਕ ਮੁੰਡਾ ਉਤਰਦਾ ਵੈ, ਉਹ ਮੂੰਹ ਦੇ ਵਿੱਚ ਗੋਲੀ ਕੱਢ ਕੇ ਅਤੇ ਰੈਪ ਕਰਕੇ ਜੇਬ 'ਚ ਪਾ ਲੈਂਦਾ। ਇਹਦੇ ਵਿੱਚ ਜਿਹੜੀ ਬੇਸਿਕਲੀ ਜਿਹੜਾ ਇਹਦਾ ਕਨਸੈਪਟ ਤਾਂ ਇਹਦਾ ਇਹੀ ਹੈ ਵੀ ਜਦੋਂ ਆਏਗਾ ਡਿਕਸ ਉਹਦੇ ਜੀਭ ਦੇ ਉੱਤੇ ਉਹਨੂੰ ਪੀ ਕੇ ਗੋਡੀ ਨੂੰ ਮਿਕਸ ਕਰਕੇ ਨਾ ਮਿਕਸਰ ਬਣਾ ਕੇ ਫਿਰ ਪਾਉਣੀ ਹੁੰਦੀ। ਉੱਥੇ ਮੇਰਾ 1100 ਦੇ ਲਾਗੇ ਛਾਗੇ ਡੇਲੀ ਜਿਹੜਾ ਡਿਕਸ ਹੁੰਦਾ ਵੈ। ਸੋ ਇੱਕ ਉਹਦਾ ਜਿਹੜਾ ਬੰਦਾ ਇਹਨੂੰ ਡਿਲੀਵਰ ਕਰਦਾ ਉਹਦੀ ਇੱਕ ਨੈਗਲੀਜੈਂਸ ਹੈ, ਕ੍ਰਿਮੀਨੈਲਿਟੀ ਨਹੀਂ ਹੈ ਉਹਦੀ ਕੋਈ, ਇੱਕ ਨੈਗਲੀਜੈਂਸ ਹੈ ਕਿ ਜਿਹੜਾ ਉਹਨੂੰ ਪੀਸਟ ਕੇ ਪਾਉਣੀ ਚਾਹੀਦੀ ਆ। ਮੇਰੀ ਹੁਣੇ ਮੈਡਮ ਸੀ ਉਹਨਾਂ ਨਾਲ ਗੱਲ ਹੋਈ ਜਿਹੜੇ ਨੇ ਡਾਕਟਰ ਅਮਨ ਸੂਦ ਜੀ ਆ, ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਦਾ, ਉਹ ਕਹਿੰਦੇ ਵੀ ਆਪਾਂ ਇਹ ਕਰਦੇ ਹਾਂ ਇੱਦਾਂ, ਇਹ ਪਤਾ ਨਹੀਂ ਕਿਵੇਂ ਹੋ ਗਿਆ ਚਲੋ, ਲੇਕਿਨ ਇਹਦੇ 'ਚ ਆਪਾਂ ਉਹਨਾਂ ਨੂੰ ਸਟ੍ਰਿਕਟਲੀ ਕਹਿਤਾ ਵੀ ਇਹ ਜਿਹੜੀ ਗੋਲੀ ਪੀਸ ਕੇ ਜਿਹੜੀ ਮਿਕਸਚਰ ਕਰਕੇ ਫਿਰ ਹੀ ਇਹਦੇ ਜਿਹੜੇ ਜੀਭ ਦੇ ਉੱਤੇ ਪਾਈ ਜਾਵੇ। ਸਰ ਅਕਸਰ 'ਚ ਸੂਤਰਾਂ ਦੇ ਮੁਤਾਬਕ ਵੀ ਪਤਾ ਲੱਗਦਾ ਕਿ ਉਹ ਗੋਲੀ ਜਿਹੜੀ ਥੱਲੇ ਵੇਚੀ ਵੀ ਜਾਂਦੀ ਹੈ। ਵੇਖੋ ਜਿਹੜੀ ਅਲਟੀਮੇਟਲੀ ਉਹਨੇ ਜਿਹੜੀ ਆਪਣੇ ਜਵਾਨ ਜੀਭ 'ਚੋਂ ਕੱਢੀ ਹੈ ਉਹਨੂੰ ਕੋਈ ਨਾ ਕੋਈ ਉਹਦਾ ਹੱਲ ਕਰੂਗਾ, ਜਾਂ ਦੇਣੀ ਹੋ ਕਿਸੇ ਨੂੰ ਜਾਂ ਨੈਕਸਟ ਡੇ ਵਾਸਤੇ ਰੱਖਣੀ ਹੋਊਗੀ। ਗੋਲੀ ਘਰ ਵਾਸਤੇ ਨਹੀਂ ਹੁੰਦੀ, ਨਾ ਇਹ ਆਪਾਂ ਇੱਕ ਤੋਂ ਵੱਧ ਦੂਸਰੀ ਦੇ ਦਿੰਦੇ ਹੀ ਹੈ। ਜਲੰਧਰ ਤੋਂ ਅੰਮ੍ਰਿਤਪਾਲ ਸਿੰਘ ਦੀ ਰਿਪੋਰਟ।